देखो एबीपी सांझा टाटा स्काई चैनल नंबर 1929 पे। आज मैं थोनू तकलीफ तां दित्ती है, मैनू बहुत खुशी ते माण है कि जगमोहन सिंह कंग थोड़े दास ने इलाके दे ते मुंडे वालिया ने एक बड़क मारी हलका चमकौर साहब मुंडे जाके ते भज गया चन्नी भदौड़। एक बड़क मारी है और मैं ग्रुपां च पाया कि चन्नी जी जो कालियां करतूतां कढ़नी है हौली हौली, मैं ये ट्रेलर है, मूवी अजे आउणी है। इन्नी वड्डी प्रेस कॉन्फ्रेंस होई, हिल गया। जेड़े मेरे दोस्त मित्र आए सी उन्हां नूं किते मिल गया, डोर टू डोर च आ रहा सी। देखो सीएम कहिंदा तू केसर सिंह समाणा सीनियर आगू साडा, कहिंदा तू बड़ा बोलदा सी कंग कोल बैठ के। कहिंदा जी मैनूं तां बोलना आंदे नहीं, कंग साहब बोलदे सी, साडे रिश्तेदार ने, मेरे दोस्त मित्र खड़ा, उन्हें बूटा लाया कंग साहब मरिंडे विच। कहिंदा मैं हुण तुहानूं वोट नहीं पाणी। बस सारे ये गल फैल गई शहर इलाके, बुखलाया होया घबराया होया। जदों इन्हें देख लिया कि मेरी हुण दाल नहीं गलनी, देखो जिथे मैं कहा कि मैनू खुशी है कि घटिया मखौटे वाला आदमी चन्नी भज गया, उत्थे मैनू मायूसी भी हो रही है। वह कोई शर्म कर चन्नी, दसम पिता गुरु गोबिंद सिंह महाराज की धरती ने तेनू तीन बार भाग लाए चमकौर साहब ने, छड गया उन्हू, असी भदौड़ भी जाना है। मैनू स्नेह आ गए मरिंडे वाले दे, असी भदौड़ भी जाना है इहदी सेवा करन वास्ते। ते अगली गल सुन लो, उस दिन मैं करके मरिंडे प्रेस कॉन्फ्रेंस, जो मेरा जद्दी पुश्तां दा पिंड है बूर माजरा मरिंडे विखे, उत्थे गया। उत्थे जाके मैं कहा मरिंडे वालिओ, थोड़े पुत पड़ोते नू सट मारी है चन्नी पापी ने, मेरी टिकट कटाई है बिना किसे गल तो, मैं खैर मंगण आया। मेरे दादा जी, मेरे सुंदरपाल सिंह कंग मेरे पिता जी, बस्ता सिंह दादा जी, सुलखण सिंह मेरे पड़दादा जी, सारे उत्थे क्रीम कट्ठी हो गई, मैं थोड़ा फोटो भेजांगा। वो भी भावुक हो गए, नमोशी सी पर सिट्टा की निकलिया उहदा। देखो चरणजीत चन्नी की पत्नी, बेटा, साथी बूर माजरे पहुंचे, उन्होंने जो लापा कीती है मैं दसन लग गया। पहला उन्होंने कहा कि तुसी साडे मुंडे दी जगमोहन कंग टिकट कटाती, कोई गल नहीं देखांगे। फिर वह बोली धर्मपत्नी चन्नी जी दी बीबी, देखो मैं तो एक गल कहण आई हाँ, तुसी वोटां पाउण नूं फिरदे हो आप नूं, उह शराबी नूं, उहदी घरवाली कह रही है भगवंत मान नूं, सोच के पायो। ते बंदे पता क्या बोले, जो मेरा दुख लग्या सी, कहिंदा बीबी तुसी 15 साल शराब वंडी है, पैसा वंडिया इस इलाके च, जितते हो खाओ सो, नहीं शराब वंडांगे। चुप, बहुत ज्यादा कपत्ती ने लगी, खदेड़ता। एडा वड्डा पिंड, बंदे कट्ठे हो 7-8, वह भी किसी का घर शरण लई जाके गुमराह करके लै गए। जो उन्हें देखो उन्होंने पता लग्या, नहीं पता सी मैं टिकट कटाई, मेरे तो रात माफी मंगन लग गए। कहते कंग साहब सॉरी, वी नेवर न्यू थोड़े कीती है। इस करके अगला जो मेरा स्टैप है, गल्ला मैं 2-4 मिनट होर करनी है, बहुत भरवी प्रेस आई हुई है, मैनू माण है कि मैं हुण जाना चमकौर साहब,
ਬੜੀ ਜਲਦੀ ਉੱਥੇ ਜਾ ਕੇ ਮੈਂ ਅਰਦਾਸ ਗੁਰੂ ਮਹਾਰਾਜ ਦੇ ਚਰਨਾਂ ਕਰਨੀ ਹੈ ਕਿ ਸਰਬੰਸ ਦਾਨੀ ਦੇ ਪਰਿਵਾਰ ਦੀ ਪਵਿੱਤਰ ਸਥਾਨ ਇਸ ਚਰਨਜੀਤ ਸਿੰਘ ਚੰਨੀ ਪਾਪੀ ਧੋਖੇਬਾਜ ਪਸ਼ਟ ਪਾਪੀ ਨੂੰ ਮਜ਼ਾ ਚਖਾ ਦੇ ਜੇ ਇਹਦਾ ਕੁਛ ਮੈਂ ਮਾੜਾ ਕੀਤਾ ਤਾਂ ਜਗਮੋਹਨ ਸਿੰਘ ਕੰਗ ਦਾ ਕੱਖ ਨਾ ਰਹੇ ਤੇ ਜੇ ਇਹਨੇ ਮੇਰਾ ਮਾੜਾ ਕੀਤਾ ਉਹੀ ਗੱਲ ਇਹਦੇ ਬਾਅਦ ਭੱਜਿਆ ਫਿਰਦਾ ਬੁਖਲਾਇਆ ਫਿਰਦਾ ਇੱਕ ਇਹਦੇ ਨਾਲ ਹਰੀਸ਼ ਚੌਧਰੀ ਜੋ ਉਹਦੇ ਕਾਰਨਾਮੇ ਆ ਦੱਸਿਆ ਕੈਪਟਨ ਸਾਹਿਬ ਨੇ ਤੁਹਾਨੂੰ ਮੈਂ ਸਭ ਨੂੰ ਕਾਪੀ ਪੜ ਰਿਹਾ ਹਰੀਸ਼ ਚੌਧਰੀ ਸਾਥੀ ਜਿਨ੍ਹਾਂ ਨੇ ਮਿਲ ਕੇ ਪੰਜਾਬ ਲੁੱਟਿਆ ਟਿਕਟਾਂ ਵੇਚੀਆਂ ਕੈਪਟਨ ਸਾਹਿਬ ਕੀ ਕਹਿੰਦੇ ਹੈ ਕਿ ਭਗੌੜਾ ਹੈ ਕੱਢਿਆ ਹੋਇਆ ਇਹਦੀ CBI ਇਨਕੁਆਇਰੀ ਚੱਲ ਰਹੀ ਹੈ ਕਮਲੇਸ਼ ਪ੍ਰਜਾਪਤ ਕੇਸ ਬੰਬੇਰ ਵਿੱਚ ਤੁਹਾਨੂੰ ਕਾਂਗਰਸ ਦੇ ਦਿੱਤੇ ਮੈਂ ਸਾਡੀ ਪਾਰਟੀ ਨੇ ਦੁਬਾਰਾ ਅਬਜ਼ਰਵਰ ਕਿਉਂ ਲਾਇਆ ਹਰੀਸ਼ ਚੌਧਰੀ ਨੂੰ ਪਿਆਰੇ ਦੋਸਤੋ ਸੁਣ ਲਓ ਉਹਨਾਂ ਨੂੰ ਭੁਲੇਖਾ ਪੈ ਗਿਆ ਕਿ ਸਾਡੀ 2017 ਚ 80 ਸੀਟਾਂ ਜਿੱਤ ਗਈਆਂ ਚੌਧਰੀ ਨੇ ਕਮਾਲ ਕਰਤੀ ਪਰ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਿ 10 ਸਾਲ ਦੀ ਬਹੁਤ ਸਟਰੋਂਗ ਐਂਟੀ ਇਨਕੰਬੈਂਸੀ ਬਾਲ ਸਾਹਿਬ ਦੀ ਸਾਨੂੰ ਫਾਇਦਾ ਹੋ ਗਿਆ ਅਸੀਂ ਜਿੱਤ ਗਏ ਇਸ ਕਰਕੇ ਸਾਡੇ ਬਹੁਤ ਸਾਰੇ ਬੰਦੇ ਮੈਨੂੰ ਫੋਨ ਕਰ ਰਹੇ ਇਹਨਾਂ ਟਿਕਟਾਂ ਨਹੀਂ ਮਿਲੀਆਂ ਜਿਹੜੇ ਹੋਰ ਇਹਦੇ ਖਿਲਾਫ ਹੈ ਕਿ ਕੰਗ ਸਾਹਿਬ ਆਪਾਂ ਰੱਬ ਦੇ ਘਰ ਵਿੱਚ ਜਾਣੇ ਤੱਕ ਜਾਣੇ ਛੱਡਣਾ ਨਹੀਂ ਹੈ ਇਹਨੂੰ ਜਿਹਨੂੰ ਟਿਕਟ ਦਿੱਤੀ ਵਿਜੇ ਕੁਮਾਰ ਟਿੰਕੂ ਤੁਹਾਨੂੰ ਮੈਂ ਦਸਤਾਵੇਜ਼ ਦਿੱਤੇ ਹੈ ਮੈਂ ਕੋਈ ਗੱਲ ਮੂੰਹ ਜ਼ਬਾਨੀ ਨਹੀਂ ਕਰਦਾ ਹੁੰਦਾ ਪੜ੍ਹ ਲਿਓ ਜੁਡੀਸ਼ੀਅਲ ਮੈਜਿਸਟਰੇਟ ਦਾਖਲ ਕੱਢੀ ਰਾਸਤੇ ਜੁਡੀਸ਼ੀਅਲ ਮੈਜਿਸਟਰੇਟ ਜੁਡੀਸ਼ੀਅਲ ਮੈਜਿਸਟਰੇਟ ਰਵਿੰਦਰ ਸਿੰਘ PCS ਅਡੀਸ਼ਨਲ CGM ਮੈਜਿਸਟਰੇਟ ਰੋਪੜ 23/11 ਨੂੰ 23/11/21 ਨੂੰ ਕੀ ਕਹਿ ਰਿਹਾ ਉਹ ਕਹਿ ਰਿਹਾ ਕਾਪੀ ਵੰਡੀ ਹੈ ਮੈਂ ਕਿ ਇਹ ਮਿਲੀ ਭੁਗਤਣਾ ਕੇਸ ਬੰਦ ਕਰਾ ਦਿੱਤਾ ਯਾਰ ਜਿਹੜਾ ਬੰਦਾ ਦਾਗੀ ਫੌਜਦਾਰੀ ਕੇਸ ਹੋਏ ਹੈ ਚੇਅਰਮੈਨ ਲੱਗ ਸਕਦਾ ਪਲੈਨਿੰਗ ਬੋਰਡ ਦਾ ਮੋਹਾਲੀ ਦਾ ਬੰਦਾ ਰੋਪੜ ਦਾ ਲੈ ਮੋਹਾਲੀ ਦਾ ਭਰਤਿੰਦਰ ਚਹਿਲ ਦਾ ਇਸ 'ਤੇ ਹੱਥ ਸੀ ਪੂਰਾ ਫਰਾਂਸਰ ਸੀ ਉਹਦਾ ਵੀ ਫਰਾਂਸਰ ਰਿਹਾ ਟਿੰਕੂ ਰਿਹਾ ਇਹ ਰਿਹਾ ਫਰਾਂਸਰ ਬਾਦਲ ਸਾਹਿਬ ਦਾ ਸਾਰੀਆਂ ਪਾਰਟੀਆਂ ਦਾ ਆਪ ਪਾਰਟੀ ਦਾ ਚੰਨੀ ਦਾ ਮੈਂ ਗੱਲ ਕਹਿ ਚੁੱਕਿਆ ਪਰ ਨਾਲ ਇੱਥੇ ਲਿੰਕ ਜੋੜਨਾ ਜ਼ਰੂਰੀ ਹੈ ਚੰਨੀ ਨੇ ਪਹਿਲਾਂ ਕਿਹਾ ਕਿ ਜਗਮੋਹਨ ਸਿੰਘ ਜਿੱਤਣਾ ਨਹੀਂ ਇਸ ਵਾਰ ਸਾਰੇ ਖੁਲਾਸੇ ਹੋਏ ਸਰਵੇ ਆ ਗਏ ਉੱਥੇ ਮੇਰਾ ਕਲੀਅਰ ਕੱਟ ਨੰਬਰ 1 ਜਗਮੋਹਨ ਸਿੰਘ ਕੰਗ ਆ ਰਿਹਾ ਉਹ ਗੱਲ ਖਤਮ ਹੋ ਗਈ ਫਿਰ ਇਹਨੇ ਕਿਹਾ ਕਿ ਹਿੰਦੂ ਸੀਟ ਹੈ ਮੈਂ ਸਬੂਤ ਪੇਸ਼ ਕਰਦੇ ਗੂਗਲ 'ਚੋਂ ਕੱਢ ਕੇ ਕਿ ਪਿਛਲੇ 50 ਸਾਲ ਜੱਟ ਸਿੱਖ ਰਿਹਾ ਖਰੜ ਤੋਂ ਲੰਬੀ ਗੱਲ ਨਾ ਕਰਾਂ ਉਸ ਤੋਂ ਬਾਅਦ ਇਹਨੇ ਸਾਜਿਸ਼ ਕਰਕੇ ਹਰੀਸ਼ ਚੌਧਰੀ ਨਾਲ ਮਿਸਲੀਡ ਕਰਕੇ ਸਾਡੀ ਹਾਈ ਕਮਾਂਡ ਨੂੰ ਹਾਈ ਕਮਾਂਡ ਕਾਂਗਰਸ ਦਾ ਮੈਂ ਧੰਨਵਾਦੀ ਹਾਂ ਜੋ ਮੇਰੀ 47 ਸਾਲ ਦੀ ਕਮਾਈ ਸੀ ਵਫਾਦਾਰੀ ਦੀ ਕਾਂਗਰਸ ਪਾਰਟੀ ਚ ਸੋਨੀਆ ਗਾਂਧੀ ਜੀ ਮੋਸਨਾ ਕਦਵਈ ਜੀ ਰਾਹੁਲ ਗਾਂਧੀ ਜੀ ਅੰਬਿਕਾ ਸੋਨੀ ਪਵਨ ਬੰਸਲ ਮੁਕਲ ਵਾਸਨਿਕ ਸਭ ਨੇ ਮੇਰੇ ਬਾਰੇ ਬਹੁਤ ਅੱਛੀ ਟਿੱਪਣੀ ਕੀਤੀ ਕਿ ਐਸੇ ਬਹੁਤ ਸਾਰੇ ਬੰਦੇ ਨੀ ਪਾਰਟੀ ਚ ਹੁੰਦੇ ਟਿਕਟ ਦੇਣੀ ਚਾਹੀਦੀ ਹੈ ਦੇਣੀ ਬਣਦੀ ਹੈ ਇਹ ਉਸ ਦਿਨ ਮੀਟਿੰਗ ਚ ਨੀ ਗਿਆ ਵੀ ਅੰਦਰ ਵੋਟਾਂ ਪੈਣੀਆਂ ਮੇਰੀ ਵੱਜ ਜਾਣੀ ਹੈ ਇਹਨੇ ਕਿਹਾ ਹਿੰਦੂ ਸੀਟ ਹੈ ਉਹ ਵੀ ਗਲਤ ਸਾਬਤ ਹੋ ਗਈ ਜਿਹੜੇ ਲਾਰੇ ਲਾਏ ਨੇ ਦੋ ਹਿੰਦੂ ਭਰਾਵਾਂ ਨੂੰ ਦੇਖੋ ਜਦੋਂ ਹਿੰਦੂ ਸਿੱਖ ਕਹਿੰਦੇ ਨਾ ਉਹ ਨਫ਼ਰਤ ਆਉਂਦੀ ਹੈ ਮੁਸਲਿਮ ਹਿੰਦੂ ਮੁਸਲਿਮ ਸਿੱਖ ਸਾਰੀ ਆਪਸ ਮੇਂ ਭਾਈ ਭਾਈ ਇਹਨੇ ਕਿਹਾ ਕਿ ਜੀ ਨਟਰਾਜਨ ਕੌਸ਼ਲ ਅਤੇ ਤਾਰਾਚੰਦ ਗੁਪਤਾ ਸਾਡੇ ਬਹੁਤ ਇੱਜ਼ਤਦਾਰ ਇਲਾਕੇ ਦੇ ਇਨਸਾਨ ਉਹਨੂੰ ਪੁੱਛਿਆ ਹੀ ਨਹੀਂ
दस दस लाख खर्च कराता पोस्टर लवाते बैनर लवाते दिती विजय कुमार टिंकू शराब का ठेकेदार दागी तुहानू मैं केस दे के हटिया फॉरेस्ट जंगलात केस दे खिलाफ परचा होया होया सरकार अखां बंद बंद करके बैठी है तुसी मैनू कहोगे कांग्रेस साहब टिकट नहीं मिली तां गल्लां करदे हो जदों चेयरमैन बनिया मैं प्लैनिंग बोर्ड के मिनिस्टर नू मनप्रीत बादल नू पूरे दस्तावेज भेजे कि तुसी उन्हूं लाउण लगे हो आ कागज कढा लो इहदे ਇਹ ਸਾਰੇ ਕਾਗਜ਼ ਮੈਂ ਦੇਣੇ ਹੈ ਚੋਣ ਕਮਿਸ਼ਨ ਨੂੰ ਸਾਰੇ ਕਾਗਜ਼ ਤੇ ਰਿਟਰਨਿੰਗ ਅਫਸਰ ਨੂੰ ਖਰੜ ਕਿ ਕਿਵੇਂ ਕਾਗਜ਼ ਪਾ ਸਕਦਾ ਮੈਨੂੰ ਮੋਰਿੰਡੇ ਦਾ ਫੋਨ ਆਇਆ ਕਹਿੰਦੇ ਕੰਗ ਸਾਹਿਬ ਇਹਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ ਕੱਲ੍ਹ ਪਰਸੋਂ ਕਿ ਮੇਰਾ ਕੇਸ ਖਤਮ ਹੋ ਗਿਆ ਤਾਂ ਹੀ ਫਿਰ ਮੈਂ ਕਾਗਜ਼ ਪੈਦਾ ਕਰੇ ਮੈਂ ਹੁਣ ਇਸ ਕੰਮ 'ਤੇ ਹੀ ਹਾਂ ਮੈਂ ਤਾਂ ਇਸ ਕੰਮ 'ਤੇ ਹੀ ਹਾਂ ਹੁਣ ਅਗਲਾ ਸਟੈਪ ਇਹ ਹੈ ਕਿ ਮੇਰੇ ਸਾਥੀ ਜਿੱਥੇ ਮੈਂ 30 ਸਾਲ ਆਨੰਦ ਮਾਣਿਆ ਪਾਵਰ 'ਚ ਰਿਹਾ ਉਹਨਾਂ ਦੀਆਂ ਵੋਟਾਂ ਕਰਕੇ ਉਹਨਾਂ ਦੇ ਆਸ਼ੀਰਵਾਦ ਕਰਕੇ ਮੈਨੂੰ ਸਾਰੇ ਬਹੁਤ ਜ਼ਿਆਦਾ ਮਾਯੂਸੀ 'ਚ ਘਬਰਾਏ ਹੋਏ ਹੈ ਪਛਤਾਤਾਪ ਹੈ ਗਾਲਾਂ ਕੱਢ ਰਹੇ ਹਾਈ ਕਮਾਂਡ ਨੂੰ ਬੁਰਾ ਭਲਾ ਕਹਿ ਰਹੇ ਜੋ ਮੈਨੂੰ ਹੁਕਮ ਦੇਣਗੇ ਉਹਨਾਂ ਨੇ ਕਿਹਾ ਕਿ ਕੰਗ ਸਾਹਿਬ ਇਲੈਕਸ਼ਨ ਆਜ਼ਾਦ ਲੜਨਾ ਮੈਂ ਇੱਕੋ ਫੈਸਲਾ ਕੀਤਾ ਕਿ ਜਗਮੋਹਨ ਕੰਗ ਦੀ ਕੋਈ ਔਕਾਤ ਨਹੀਂ ਹੈ ਇਲਾਕਾ ਮੇਰੇ ਨਾਲ ਹੈ ਤਾਂ ਜਗਮੋਹਨ ਸਿੰਘ ਕੰਗ ਹੀਰੋ ਹੈ ਹੀਰੋ ਇਲਾਕਾ ਨਾਲ ਹੀ ਕੰਗ ਜੀਰੋ ਅੱਜ ਕੱਲ੍ਹ ਸਾਡਾ ਫੈਸਲਾ ਹੋ ਜਾਣਾ ਅਸੀਂ ਕਾਗਜ਼ ਭਰਨ ਜਾ ਰਹੇ ਧੁੰਮ ਧਮੱਕੇ ਨਾਲ ਮੈਨੂੰ ਸੁਨੇਹ ਵੀ ਆਏ ਇੱਕ ਦੋ ਲੀਡਰਾਂ ਦੇ ਮੈਂ ਕਿਹਾ ਗੱਲ ਸੁਣੋ ਜਿਹਦਾ ਸੁਨੇਹਾ ਵੱਡਾ ਭਰਾ ਸੀ ਨਾਮ ਲੈਣ ਲੱਗਿਆ ਮੈਂ ਸਤਿਕਾਰਯੋਗ ਕੰਗ ਸਾਹਿਬ ਮੈਂ ਕਿਹਾ ਗੱਲ ਸੁਣੋ ਰਾਣਾ ਸਿੰਘ ਜੀ ਕਾਂਗਰਸ ਪਾਰਟੀ ਨੂੰ ਆਪਣੀ ਮਾਂ ਮੰਨੇ ਆ ਮਾਂ ਬਹੁਤ ਕੁਝ ਦਿੱਤਾ ਤਿੰਨ ਵਾਰੀ ਵਜ਼ੀਰ ਰਿਹਾ ਮੈਂਬਰ ACC ਹਾਂ ਪਿਛਲੇ 22 ਸਾਲ ਤੋਂ ਸੂਬਾ ਸਕੱਤਰ ਰਿਹਾ ਜਨਰਲ ਸੈਕਟਰੀ ਵਾਈਸ ਪ੍ਰੈਜ਼ੀਡੈਂਟ ਰਿਹਾ ਜਦੋਂ ਪ੍ਰਧਾਨ ਬਣਿਆ ਕਾਂਗਰਸ ਦਾ ਕੁਛ ਸਾਲ ਪਹਿਲਾਂ ਮੇਰਾ ਤਾਂ ਪ੍ਰਤਾਪ ਬਾਜਵਾ ਨਾਮ ਸੀ ਪੈਨਲ ਦੇ ਵਿੱਚ ਹੋਰ ਸੀ ਇੱਕ ਨਾਮ ਪਰ ਗੱਲ ਤਾਂ ਇਹ ਹੈ ਨਾ ਸੁਣਵਾਈ ਹੈ ਨਹੀਂ ਮੈਂ ਕਿਹਾ ਜੀ ਮੈਂ ਮਾਂ ਸਮਝਦਾ ਸੀ ਪਰ ਜਿਹੜੀ ਮਾਂ ਬੱਚੇ ਦਾ ਕਤਲ ਕਰਦੇ ਉਹ ਕਾਹਦੀ ਮਾਂ ਰਹਿ ਗਈ ਉਹ ਤਾਂ ਮਤਈ ਮਾਂ ਕਹਿਣ ਦੇ ਕਾਬਲ ਵੀ ਨਹੀਂ ਹੈ ਇਸ ਕਰਕੇ ਮੈਂ ਮਨ ਬਣਾ ਲਿਆ ਦੇ ਸ਼ਿਵਾ ਬਰ ਮੋਹੇ ਸ਼ੁਭ ਕਰਮਨ ਤੇ ਕਬੂ ਨਾ ਟਰੂ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ ਗਿਆਨੀ ਜ਼ੈਲ ਸਿੰਘ ਦਾ ਚੇਲਾ ਜੋ ਮੁੱਖ ਮੰਤਰੀ ਗ੍ਰਹਿ ਮੰਤਰੀ ਰਾਸ਼ਟਰਪਤੀ ਰਹੇ ਜਿਹਨੇ ਗੁਰੂ ਗੋਬਿੰਦ ਸਿੰਘ ਮਾਰ ਬਣਾਇਆ ਇਸ ਕਰਕੇ ਮਿੱਤਰੋ ਹੁਣ ਆ ਰਿਹਾ ਪਾ ਲੜਾਈ ਹੈ ਮੈਨੂੰ ਕਹਿਣਾ ਨਹੀਂ ਚਾਹੀਦਾ ਪਰ ਇਤਿਹਾਸ ਹੈ ਜਗਮੋਹਨ ਸਿੰਘ ਕੰਗ ਦਾ ਨਾਮ ਕਿਸਮਤ ਲਿਖਿਆ ਮੁੱਖ ਮੰਤਰੀ ਨੂੰ ਉਤਾਰਨਾ ਲੜਨਾ ਅੱਜ ਪਰਵਾਨਾ ਜੀ ਵਰਗੇ ਪੁਰਾਣੇ ਸਾਥੀ ਨਹੀਂ ਬੈਠੇ ਹਰਚੰਦ ਸਿੰਘ ਬਰਾੜ ਨੂੰ ਮੈਂ ਉਤਾਰਿਆ ਅੱਗੇ ਲੱਗ ਕੇ ਪਰ ਮੇਰੇ ਸਬਰ ਬਹੁਤ ਹੈ ਪੇਸ਼ੈਂਸ ਬਹੁਤ ਹੈ ਹਿਊਮਿਲਿਟੀ ਬਹੁਤ ਹੈ ਪਰ ਇਹ ਜਦੋਂ ਅੱਖਾਂ 'ਚ ਮੇਰੇ ਖੂਨ ਆਉਂਦਾ ਇਸ ਪਾਪੀ ਭ੍ਰਸ਼ਟ ਆਦਮੀ ਦੀ ਇਹ ਮੀ ਟੂ ਵਾਲੇ ਦੀ ਮੇਰੀਆਂ ਬੀਬੀਆਂ ਭੈਣਾਂ ਬੈਠੀਆਂ ਮੈਨੂੰ ਕਹਿਣੀ ਪੈਂਦੀ ਹੈ ਸ਼ਰਮਨਾਕ ਗੱਲ ਇਹਦੀਆਂ ਫੋਟੋਆਂ ਮੈਨੂੰ ਭੇਜੀਆਂ ਇੰਨੇ ਫੋਨ ਮੈਨੂੰ ਇੰਡੀਆ 'ਚੋਂ ਆ ਰਹੇ ਪੰਜਾਬ 'ਚੋਂ ਆ ਰਹੇ ਸੂਬਿਆਂ 'ਚੋਂ NRI ਭਰਾ ਕਹਿੰਦੇ ਕੰਗ ਸਾਹਿਬ ਕਿੰਨੇ ਪੈਸੇ ਭੇਜੀਏ ਤੁਹਾਨੂੰ ਢਾ ਲਈਏ ਅਸੀਂ ਹੁਣ ਬਦਲਾ ਲੈਣਾ ਇਸ ਕਰਕੇ ਸਰਦਾਰ ਚਰਨਜੀਤ ਸਿੰਘ ਉਹ ਸਰਦਾਰ ਸੋਰੀ ਹੈ ਸਰਦਾਰ ਕਹਿੰਦੇ ਹੱਕਦਾਰ ਹੀ ਨਹੀਂ ਹੈ ਤੂੰ ਸ਼ੇਰ ਦੀ ਪੂਛ ਨੂੰ ਹੱਥ ਲਾਇਆ ਜੋ ਸੱਚਾ ਸੁੱਚਾ ਬੇਦਾਗ ਮੇਰਾ ਜੀਵਨ ਹੈ 30 ਸਾਲ ਦਾ ਇਲਾਕੇ 'ਚ ਸੇਵਾ ਦਾ ਪਹਿਲਾਂ ਮੋਰਿੰਡਾ ਫਿਰ ਖਰੜ ਅਤੇ 47 ਸਾਲ ਦਾ ਕਾਂਗਰਸ ਪਾਰਟੀ ਜਦੋਂ ਮੈਂ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਸੀ ਸਟੂਡੈਂਟ ਕੌਂਸਲ ਦਾ ਚੁਣਿਆ ਹੋਇਆ ਸਰਕਟ ਮੈਨੂੰ ਗਿਆਨੀ ਜਾਤ ਸਿੰਘ ਪ੍ਰੇਰ ਕੇ ਲਿਆਏ ਸੀ ਸਰਦਾਰ ਸੰਤੋਖ ਸਿੰਘ ਨਾਲ ਪ੍ਰੇਰ ਕੇ ਲਿਆਏ ਸੀ ਉਸ ਤੋਂ ਬਾਅਦ ਨਾ ਮੈਂ ਪਾਰਟੀ ਛੱਡੀ ਟਿਕਟ ਮਿਲੀ ਮੈਨੂੰ 80 'ਚ ਪਹਿਲਾਂ ਕੱਟੀ ਗਈ ਕਿਸੇ ਕਾਰਨ ਫਿਰ ਮਿਲੀ 92 'ਚ ਸਬਰ ਰੱਖਿਆ ਪੇਸ਼ੈਂਸ ਰੱਖੀ ਹੁਣ ਵੀ ਮੈਂ ਦੇਖੋ ਇਲੈਕਸ਼ਨ ਹਾਰ ਗਿਆ 17 'ਚ 1900 ਵੋਟ ਨਾਲ ਪਰ ਜੋ ਮੇਰਾ ਸਿਸਟਮ ਹੈ
ਮੇਰਾ ਪਿਛੋਕੜ ਹੈ, ਮੇਰੀ ਵਰਕਿੰਗ ਹੈ, ਮੈਂ ਟਿਕ ਕੇ ਨਹੀਂ ਬੈਠਿਆ। ਨਿਮੋਸ਼ੀ ਹੋਈ ਕਿ ਯਾਰ ਤੂੰ ਕੰਗ ਮਿਨਿਸਟਰ ਬਣਨਾ ਸੀ, ਤੂੰ ਹਾਰ ਗਿਆ। ਮੈਂ ਦਿਨ ਰਾਤ ਲੱਗ ਕੇ ਰਿਹਾ, ਔਰ ਜਿੰਨੀਆਂ ਚੋਣਾਂ ਹੋਈਆਂ 17 ਤੋਂ ਬਾਅਦ, ਮੁਨੀਸ਼ ਤਿਵਾੜੀ ਲੋਕ ਸਭਾ ਚੋਣ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਤੀ, ਆ ਬੈਠਾ ਮੇਰਾ ਬੇਟਾ ਯਾਦਵਿੰਦਰ ਸਿੰਘ ਕੰਗ, ਮੈਂਬਰ ਜਿੱਤਿਆ 4000 ਵੋਟ ਨਾਲ ਆਪਣੇ ਇਲਾਕੇ ਚੋਂ, 4000 ਵੋਟ ਜਿੱਦਾਂ ਨੁਮਾਇੰਦਾ ਅਸੈਂਬਲੀ, ਪੰਚਾਇਤਾਂ, ਮਿਊਂਸਪਲ ਕਮੇਟੀਆਂ, ਇਹ ਚੰਨੀ ਅਸੀਂ ਘਰਾਉਣੀ ਸਾਜ ਕਰਦਾ। ਬਚ ਕੇ ਰਹੋ, ਇਸ ਤੋਂ ਤੁਸੀਂ ਮੇਰੀ ਗੱਲ ਸੁਣ ਲਓ ਧਿਆਨ ਨਾਲ, ਹੱਥ ਬੰਨ ਕੇ ਮੈਂ ਕਹਿੰਦਾ, ਇਸ ਨੇ ਸਾਡੀ ਮਿਊਂਸਪਲ ਕਮੇਟੀ ਬਣਦੀ ਬਣਦੀ ਬਰਬਾਦ ਕਰਤੀ। ਇਹਦੇ ਸਕੇ ਭਤੀਜੇ ਮੰਨੇ ਨੇ ਕ੍ਰੋਸ ਵੋਟਿੰਗ ਕੀਤੀ, ਕ੍ਰੋਸ ਵੋਟਿੰਗ, ਜਦੋਂ ਕਿ ਅਸੀਂ 15 ਮੈਂਬਰ ਇਕੱਠੇ ਸੀ, ਸਾਡੇ ਨਾਲ ਚਾਹ ਪਾਣੀ ਪੀ ਕੇ ਗਏ ਮੇਰੇ ਫਾਰਮ ਹਾਊਸ 'ਤੇ, ਅੰਦਰ ਜਾ ਕੇ ਦੂਜੇ ਪਾਸੇ ਹੱਥ ਖੜਾ ਕਰਾਤੇ। ਇੱਕ ਜਿਹੜੀ ਵਾਰਡ ਨੰਬਰ 3 ਦੀ ਬੀਬੀ ਸੀ ਸਾਡੀ, ਉਹ ਚੰਨੀ ਦੀ ਖਾਸ ਸੀ, ਉਹਨੇ ਉੱਧਰ ਵੋਟਾਂ ਪਾਈਆਂ। ਯਾਨੀ ਕਿ ਇਹਦੇ ਹਰ ਵਾਰੀ ਨੁਕਸਾਨ ਕਾਂਗਰਸ ਪਾਰਟੀ ਨੂੰ ਕੀਤਾ। ਹੁਣ ਤੁਸੀਂ ਪੁੱਛੋ ਵੀ ਮੈਨੂੰ ਕਿਉਂ ਮੁਹਾਫਜ਼ ਕਰਦਾ? ਮੇਨ ਕਾਰਨ ਇਹ ਹੈ ਕਿ ਇਹ ਜੋ ਬਣਿਆ, ਧਨਾੜ ਬਣੇ ਆ, ਜੋ ਬਣੇ ਆ, MLA ਬਣੇ ਆ, ਉਹ ਤਾਂ ਨਾ ਸ਼ੁਕਰ ਹੈ ਨਾ, ਗੁਰੂ ਸਾਹਿਬ ਧਰਤੀ ਛੱਡ ਕੇ ਜਾ ਰਹੇ ਚਮਕੌਰ ਸਾਹਿਬ ਹੁਣ ਵਧਾਉਣ ਨੂੰ, ਉਹ ਬਣਿਆ। ਪੰਜਾਬ ਔਰ ਪੰਜਾਬੀਅਤ ਕੀ ਪਰਛਾਈ, ਅਬ ਦੇਖੇ ABP ਸਾਂਝਾ, ਟਾਟਾ ਸਕਾਈ ਚੈਨਲ ਨੰਬਰ 1929 ਪਰ। ABP ਸਾਂਝਾ ਦੇਖਨੇ ਕੇ ਲੀਏ ਆਪਣੇ ਕੇਬਲ ਆਪਰੇਟਰ ਸੇ ਅਭੀ ਸੰਪਰਕ ਕਰੇਂ। ABP ਸਾਂਝਾ, ਜੋਸ਼, ਜਜ਼ਬਾ, ਜਨੂਨ।